नहीं तो रिजल्ट शेयर कर सकिया पर अज स्टूडेंट वीजा के रिजल्ट शेयर करने थोड़े जिहे मैं जरूरी नहीं समझता हुंदा क्योंकि कोर्सेस डिस्कस हो जाते हैं फाइल दा प्रोफाइल जो सी कैंडिडेट दा वो डिस्कस हो जांदा कॉलेज केड़ा वो डिस्कस हो जांदा एजुकेशन प्रोग्रेशन दी कैंडिडेट्स नूं समझ आउणी आउण लग जांदी है जदों मैं केस नूं सारे नूं डिस्कस कर लेना प्रोफाइल नूं सारे नूं डिस्कस कर लेना इस करके थोड़ा जिहा मेरा फोकस हुंदा कि मैं स्टूडेंट वीजा दे रिजल्ट ज्यादा तुहाडे नाल शेयर कर लिया करां। सो पहला पासपोर्ट है जी सुखवीर कौर दा। सुखवीर कौर दी पीपीआर सानू 23/12 नूं रिसीव हो गई सी दोस्तों। कैंपरियन कॉलेज ब्रैम्पटन कैंपस दे विच पढ़न चलदे ने इह बिजनेस दा कोर्स। मई 23 इहनां दा सैशन आ दोस्तों। 14/11 नूं आपां इहनां दी फाइल लॉन्च कीती सी। 12th कॉमर्स दे विच पास ने 22 दे विच 84% इहनां दे नंबर सी। 6.5-6 ईच दा इहनां दा ब्रैम्प स्कोर सी। वीजा तुसीं चैक कर सकदे हो जी दोस्तों। जिहड़ा अगला पासपोर्ट है जी ये आ जी हरमनजोत सिंह दा। हरमनजोत दी पीपीआर रिसीव हुई सी सानू इन्हां दी भी 23/12 नूं। अलैगजेंडर वैनकूवर जिहड़ा कॉलेज है जी अलैगजेंडर कॉलेज वैनकूवर शहर दे विच आ जी। एसोसिएट ऑफ आर्ट्स दा कोर्स उत्थे लैके चलदे ने जी। मई 23 दा स्टूडेंट है जी। 6/12 नूं असीं इन्हां दी फाइल लॉन्च कीती सी दोस्तों। ह्यूमैनिटीज पढ़ियां सी इन्हां ने 22 दे विच 82% ते आईएलटीएस 6 नीच दा बैंड स्कोर है दोस्तों। वीजा चैक कर लो। रमनदीप कौर, रमनदीप कौर लैम्पटन पढ़न चले ने जी। 20/12 नूं इहनां दी पीपीआर सानूं रिसीव होई सी। बिजनेस मैनेजमेंट इंटरनेशनल बिजनेस पढ़न चले ने। मई 23 सैशन आ जी। 9/11 नूं असीं इहनां दी फाइल लॉन्च कीती सी। इह वी 12th पास सी कॉमर्स दे नाल 2018 दे विच 83% नाल। उस तों बाद बीकॉम इहनां ने कीती सी 2021 दे विच 73% दे नाल। आईएलटीएस ओवरऑल 7 नॉट लैस दैन 6 इन एनी। नेक्स्ट पासपोर्ट आ जी हरिंदर सिंह दा। हरिंदर सिंह होना दी 23/12 नूं सानूं पीपीआर रिसीव होई सी। कैपलन यूनिवर्सिटी नॉर्थ वैनकूवर पढ़न चले ने जी। इह बिजनेस मैनेजमेंट 2 साल दा डिप्लोमा जी इहनां दा। मई 23 सैशन आ। 26/11 नूं असीं फाइल लॉन्च कीती सी। 12वीं पास कीती आ 22 दे विच 74% दे नाल। 7 ओवरऑल नॉट लैस दैन 6 नैनी इहनां दा बैंड स्कोर आ जी। मनप्रीत सिंह, मनप्रीत सिंह होना अलगोमा यूनिवर्सिटी पढ़न चले ने जी। 22/12 नूं पीपीआर रिसीव हो गई सी इहनां दी। प्रोजेक्ट मैनेजमेंट पढ़न दे लई जा रहे ने जी। मई सैशन आ जी इहनां दा। 25/11 नूं फाइल लॉन्च कीती सी। एंड जिथों तक इहनां दे प्रोफाइल दी गल आ जी 12वीं पास कीती सी इहनां ने 2013 दे विच ह्यूमैनिटीज दे विच। फिर 2015 विच इहनां ने बैचलर ऑफ एजुकेशन बैचलर डिग्री कीती 2015 दे विच 80% दे नाल। फिर बी ए इन्होंने पास की है जी। बैचलर ऑफ एजुकेशन पास की है जी 2017 दे विच। फिर उस तो बाद एम एस सी कमिस्ट्री पास की है जी 2019 दे विच। जॉब एज अ हैड ऑफ डिपार्टमेंट साइंस एट अ स्कूल इन्हों की जॉब प्रोफाइल है जी 19 तो बाद हुण तक का। एंड आईएलटीएस इन्हों का 6.5-6 ईच है जी। सो एजुकेशनल जिहड़ा प्रोफाइल है तुसीं चैक कर सकते हो। मास्टर डिग्री भी आ, उस तो बाद बैचलर ऑफ एजुकेशन का डिप्लोमा भी है इन्हां कोले। हर तरह का मतलब एक हिसाब नाल टोटल एजुकेशन इन्होंने कंप्लीट कर ली सी मास्टर डिग्री तक। बट अगे पढ़न चले ने जे तुसीं प्रोफाइल दी प्रेजेंटेशन चंगे तरीके नाल बना के भेजदे हो तां वीजा आउणा संभव हुंदा दोस्तों। अगला प्रोफाइल है जी सुखदीप सिंह दा। डबल्यू सी सी पढ़न चले ने जी हॉस्पिटैलिटी की डिग्री लई। जनवरी 23 दे स्टूडेंट ने जी। इह 27/10/22 ਨੂੰ ਅਸੀਂ ਇਹਨਾਂ ਦੀ ਫਾਈਲ ਲਾਂਚ ਕੀਤੀ ਸੀ। 12ਵੀਂ ਹਿਊਮੈਨਿਟੀਜ਼ ਦੇ ਵਿੱਚ 19 ਦੇ ਵਿੱਚ ਪਾਸ ਆਊਟ ਹੋਏ ਜੀ। ਡਿਪਲੋਮਾ ਇਨ ਹਸਪੀਟੈਲਿਟੀ ਐਂਡ ਟੂਰਿਜ਼ਮ ਮੈਨੇਜਮੈਂਟ ਇਹਨਾਂ ਨੇ 2021 ਵਿੱਚ ਖਤਮ ਕੀਤਾ। ਆਈਐਲਟੀਐਸ ਇਹਨਾਂ ਦੇ 6 ਇੰਚ ਦਾ ਬੈਂਡ ਸਕੋਰ ਆ ਤੇ ਹੁਣ ਇਹ ਡਿਗਰੀ ਕਰਨ ਚੱਲੇ ਨੇ ਜੀ WCC ਵੈਨਕੂਵਰ। ਹੁਸਨਪ੍ਰੀਤ ਸਿੰਘ, ਹੁਸਨਪ੍ਰੀਤ ਸਿੰਘ ਦੀ ਫਾਈਲ ਪੀਪੀਆਰ ਸਾਨੂੰ 21/12 ਨੂੰ ਰਿਸੀਵ ਹੋਈ ਸੀ। ਸ਼ੈਰੀਡਨ ਕਾਲਜ ਬ੍ਰੈਂਪਟਨ ਕੈਂਪਸ ਈਸੀ ਅਰਲੀ ਚਾਈਲਡਹੁੱਡ ਐਜੂਕੇਸ਼ਨ ਲੈ ਕੇ ਜਾ ਰਹੇ ਨੇ ਜੀ। ਮਈ 23 ਦੇ ਸਟੂਡੈਂਟ ਨੇ 25/11 ਨੂੰ ਸਾਨੂੰ ਇਹਨਾਂ ਦਾ ਅਸੀਂ ਇਹਨਾਂ ਦੀ ਫਾਈਲ ਹਾਈ ਕਮਿਸ਼ਨ ਨੂੰ ਭੇਜੀ ਸੀ।
ਬਾਰਵੀਂ ਮੈਡੀਕਲ ਦੇ ਨਾਲ ਇਹਨਾਂ ਨੇ 22 ਦੇ ਵਿੱਚ ਪਾਸ ਕੀਤੀ ਸੀ 78% ਨੰਬਰ ਸੀ ਸਭ ਤੋਂ ਓਵਰਆਲ 6.5 ਤੋਂ ਘੱਟ ਕਿਸੇ ਵੀ ਮੋਡਿਊਲ ਦੇ ਵਿੱਚੋਂ ਨਹੀਂ ਨੇ ਗੁਰਮੁਖ ਪ੍ਰੀਤ ਕੌਰ ਗੁਰਮੁਖ ਪ੍ਰੀਤ ਕੌਰ 23/12/22 ਨੂੰ ਇਹਨਾਂ ਦੀ ਸਾਨੂੰ ਪੀਪੀਆਰ ਸੀ ਹੋ ਗਈ ਸੀ ਦੋਸਤੋ ਫਲੈਮਿੰਗ ਕਾਲਜ ਪੀਟਰ ਬਰੋ ਕੈਂਪਸ ਆ ਜੀ ਇਹਨਾਂ ਦਾ ਐਂਡ ਮੈਂਟਲ ਹੈਲਥ ਐਂਡ ਅਡਿਕਸ਼ਨ ਵਰਕਰ ਦਾ ਕੋਰਸ ਲੈ ਕੇ ਜਾ ਰਹੇ ਨੇ ਮੇਅ 23 ਸੈਸ਼ਨ ਆ ਜੀ 28/11/22 ਨੂੰ ਅਸੀਂ ਫਾਈਲ ਲਾਂਚ ਕੀਤੀ ਸੀ ਮੈਡੀਕਲ ਇਹਨਾਂ ਦਾ ਮੈਡੀਕਲ 12th ਮੈਡੀਕਲ ਦੇ ਨਾਲ 22 ਦੇ ਵਿੱਚ ਪਾਸ ਆਊਟ ਕੀਤੀ 87% ਨੰਬਰ ਸੀਗੇ ਆਇਲਸ 6.5 ਈਚ ਵਾਹਿਗੁਰੂ ਪਾਲ ਸਿੰਘ ਹੁਣਾਂ ਦਾ ਅਗਲਾ ਪ੍ਰੋਫਾਈਲ ਆ ਜੀ 22/12 ਨੂੰ ਸਾਨੂੰ ਪੀਪੀਆਰ ਸੀਬ ਹੋਈ ਸੀ ਕੈਂਬਰੀਅਨ ਹੈਂਸਮ ਦੇ ਵਿੱਚ ਜਾ ਰਹੇ ਨੇ ਜੀ ਹੋਸਪਿਟੈਲਿਟੀ ਲੈ ਕੇ ਮੇ 2023 ਇਹਨਾਂ ਦਾ ਸੈਸ਼ਨ ਆ ਜੀ 23/11 ਨੂੰ ਅਸੀਂ ਇਹਨਾਂ ਦੀ ਫਾਈਲ ਲਾਂਚ ਕੀਤੀ ਸੀ 12ਵੀਂ ਹਿਊਮੈਨਿਟੀਜ਼ ਦੇ ਵਿੱਚ 2022 ਦੇ ਸਟੂਡੈਂਟ ਸੀ ਵਿਦ 85% ਇਹਨਾਂ ਦੇ ਮਾਰਕਸ ਸੀਗੇ ਆਇਲਸ ਓਵਰਆਲ 7.9/10.6 ਮਨਜਿੰਦਰ ਸਿੰਘ ਕੁਕਿਟਲਮ ਕਾਲਜ ਚੱਲੇ ਨੇ ਜੀ 21/12 ਨੂੰ ਸਾਨੂੰ ਇਹਨਾਂ ਦੀ ਪੀਪੀਆਰ ਸੀਬ ਹੋਈ ਸੀ ਐਸੋਸੀਏਟ ਆਫ ਆਰਟਸ ਪੜ੍ਹਨ ਚੱਲੇ ਨੇ ਮੇ ਸੈਸ਼ਨ ਆ ਜੀ 6/12 ਨੂੰ ਅਸੀਂ ਇਹਨਾਂ ਦੀ ਫਾਈਲ ਲਾਂਚ ਕੀਤੀ ਸੀ 12ਵੀਂ ਕਾਮਰਸ ਦੇ ਨਾਲ 20 ਦੇ ਵਿੱਚ ਪਾਸ ਆਊਟ ਨੇ ਫਿਰ ਡਿਪਲੋਮਾ ਇਨ ਫਾਈਨ ਆਰਟਸ 2021 ਐਂਡ ਆਇਲਸ 6 ਇਨ ਈਚ ਦਾ ਬੈਂਕ ਸਕੋਰ ਲਾਸਟ ਬਟ ਨਾਟ ਦ ਲੀਸਟ ਦੋਸਤੋ ਨਿਕਿਤਾ ਨਾਇਗਰਾ ਕਾਲਜ ਚੱਲੇ ਨੇ ਜੀ 14/12 ਨੂੰ ਪੀਪੀਆਰ ਸੀਬ ਹੋਈ ਸੀ ਬਿਜ਼ਨਸ ਦਾ ਕੋਰਸ ਲੈ ਕੇ ਮੇਅ ਸੈਸ਼ਨ ਚ ਇਹਨਾਂ ਦਾ ਕੋਰਸ ਸ਼ੁਰੂ ਹੋਣਾ ਦੋਸਤੋ 4/11 ਨੂੰ ਅਸੀਂ ਇਹਨਾਂ ਦੀ ਫਾਈਲ ਲਾਂਚ ਕੀਤੀ ਸੀ 12th ਕਾਮਰਸ 91% ਨਾਲ ਪਾਸ ਆਊਟ ਨੇ 2022 ਦੇ ਸਟੂਡੈਂਟ ਸੀ ਇਹ ਬੈਂਡ ਸਕੋਰ 6.5 ਈਚ ਤੇ ਲਾਸਟ ਦੋ ਪਾਸਪੋਰਟ ਨੇ ਦੋਸਤੋ ਵਿਜ਼ਟਰ ਵੀਜ਼ਾ ਨਾਲ ਸੰਬੰਧਿਤ ਜਿਨ੍ਹਾਂ ਦੀ ਮਲਟੀਪਲ ਕਰਮਜੀਤ ਕੌਰ ਦਾ ਇਲਾਕਾ ਹੈ ਜੀ 2020-30 ਤੱਕ ਇਹਨਾਂ ਦੀ ਜਿਹੜੀ ਅਸੀਂ ਫਾਈਲ ਲਾਂਚ ਕੀਤੀ ਸੀ 13 December ਨੂੰ ਕੀਤੀ ਸੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਕਿ ਵਿਦ ਇਨ ਫਿਊ ਡੇਜ਼ ਇਹਨਾਂ ਦਾ ਵੀਜ਼ਾ ਸਟੈਂਪ ਹੋ ਕੇ ਇਹਨਾਂ ਦੇ ਕੋਲੇ ਆ ਜੀ ਐਂਡ ਕਰਮਜੀਤ ਕੌਰ ਦੀ ਹਰਗੁਣਪ੍ਰੀਤ ਕੌਰ ਦੀ ਜਿਹੜੀ ਫਾਈਲ ਲਾਂਚਮੈਂਟ ਸੀ ਉਹ ਵੀ 13 December ਨੂੰ ਸੀ ਐਂਡ ਇਹਨਾਂ ਦਾ ਜਿਹੜਾ 25 ਤੱਕ ਇਹਨਾਂ ਦੀ 2025 ਤੱਕ ਇਹਨਾਂ ਦਾ ਵੀਜ਼ਾ ਸਟੈਂਪ ਹੋ ਕੇ ਆਇਆ ਸੋ ਦੋਸਤੋ ਹਰ ਪਲ ਤੁਹਾਡੇ ਨਾਲ ਇਨ ਟੱਚ ਮੇਰੀ ਕੰਪਨੀ ਦੇ ਮੇਰੇ ਸਬਾਰਡੀਨੇਟਸ ਮੇਰੀ ਟੀਮ ਚਾਹੇ ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਰਹਿ ਰਹੇ ਹੋ ਜਿਹੜਾ ਵੀ ਸ਼ਹਿਰ ਤੁਹਾਨੂੰ ਨੇੜੇ ਪੈਂਦਾ ਤੁਸੀਂ ਮੈਕਰੋ ਗਲੋਬਲ ਦੀਆਂ ਸਰਵਿਸਿਜ਼ ਉੱਥੇ ਜਾ ਕੇ ਲੈ ਸਕਦੇ ਹੋ ਮੈਨੂੰ ਮਿਲ ਸਕਦੇ ਹੋ ਜਦੋਂ ਵੀ ਤੁਹਾਨੂੰ ਲੱਗੇ ਕਿ ਕੋਈ ਕੇਸ ਬੈਠ ਕੇ ਤੁਸੀਂ ਮੇਰੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ ਚਾਹੇ ਉਹ ਸਟੂਡੈਂਟ ਆ ਚਾਹੇ ਓਪਨ ਵਰਕ ਪਰਮਿਟ ਆ ਜਾਂ ਕੋਈ ਵੀ ਤੁਹਾਡੇ ਮਨ ਦੇ ਵਿੱਚ ਡਾਊਟ ਆ ਤੁਹਾਡੇ ਸਕੂਲ ਬੱਚੇ ਨੂੰ ਲੈ ਕੇ ਜੋ ਕੈਨੇਡਾ ਦੇ ਵਿੱਚ ਇਸ ਵਕਤ ਪੜ੍ਹ ਰਿਹਾ ਉਹਦੀ ਪਰਮਾਨੈਂਟ ਰੈਜੀਡੈਂਸੀ ਨੂੰ ਲੈ ਕੇ ਉਹਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ ਦੋਸਤੋ ਹਰ ਸਰਵਿਸ ਅੰਡਰ ਵਨ ਰੂਫ ਆਇਲਸ ਤੋਂ ਲੈ ਕੇ ਤੁਹਾਡੇ ਬੱਚੇ ਪੀਆਰ ਕਰਾਉਣ ਤੱਕ ਮੈਂ ਉਹਨਾਂ ਦੇ ਨਾਲ ਰਹਿਣਾ ਮੇਰੀ ਟੀਮ ਨੇ ਉਹਨਾਂ ਦੇ ਨਾਲ ਰਹਿਣਾ ਚਾਹੇ ਤੁਸੀਂ ਕੈਨੇਡਾ ਚਲੇ ਜਾਓ ਉੱਥੇ ਵੀ ਔਨ ਸ਼ੋਰ ਸਰਵਿਸਿਸ ਮੇਰਾ ਆਫਿਸ ਜਿਹੜੀ ਇਮੀਗ੍ਰੇਸ਼ਨ ਦੇ ਨਾ ਹੇਠ ਉੱਥੇ ਆਫਿਸ ਆਪਣਾ ਉਹ ਤੁਹਾਨੂੰ ਪ੍ਰੋਵਾਈਡ ਕਰੂਗਾ ਪ੍ਰੋਪਰ ICIC ਮੈਂਬਰਸ ਦੀ ਟੀਮ ਹਰ ਪਲ ਤਤਪਰ ਰਹਿੰਦੀ ਆ ਤੁਹਾਨੂੰ ਸਰਵਿਸਿਸ ਪ੍ਰੋਵਾਈਡ ਕਰਦੇ ਰਹੇ ਸੋ ਦੋਸਤੋ ਇੰਨਾ ਕਹਿੰਦਾ ਮੈਂ ਖਿਮਾ ਦਾ ਚੁੱਕਾਂ ਤੁਸੀਂ ਅਪੁਆਇੰਟਮੈਂਟ ਲੈ ਕੇ ਮਿਲ ਸਕਦੇ ਹੋ ਜਾਂ ਤੁਸੀਂ ਨੇੜਲੀ ਬ੍ਰਾਂਚ ਵਿਜ਼ਿਟ ਕਰ ਸਕਦੇ ਹੋ ਥੈਂਕ ਯੂ